ਹੈਲੋ ਬਾਬਿਓ ਕਿੱਦਾਂ ਆ ਦੇਖੋ ਸੰਗਰੂਰ ਦਾ ਮੌਸਮ ਬੱਦਲ ਛਾਏ ਪਏ ਨੇ ਉਹ ਦੇਖੋ ਤੁਸੀਂ ਸੰਗਰੂਰ ਦਾ ਲੱਗਦਾ ਮੀਂਹ ਆਉਣ ਵੈਦਰ ਵਾਲਾ ਹੀ ਆ ਦੇਖਦੇ ਜਾਓ ਤੁਸੀਂ ਮੀਂਹ ਆਊਗਾ ਤਾਂ ਤੇਜ਼ ਹੀ ਆਊਗਾ ਹੌਲੀ ਹੌਲੀ ਤਾਂ ਆਉਂਦਾ ਹੀ ਜਾਂਦਾ ਬੱਦਲ ਦੇਖੋ ਕਿੰਨੇ ਘੈਂਟ ਬਣੇ ਹੋਏ ਕੀ ਤਾਂ ਕਰਦਾ ਫੋਟੋ ਖਿੱਚ ਕੇ ਪਾ ਦੀ ਆਪਾਂ ਇੰਸਟਾਗ੍ਰਾਮ ਤੇ ਕਿਉਂ ਬਾਕੀ ਨਜ਼ਾਰਾ ਤਾਂ ਠੰਡੀ ਠੰਡੀ ਹਵਾ ਵਾਲੀ ਘੈਂਟ ਚੱਲ ਰਹੀ ਆ ਇਹ ਆਪਣਾ ਹੋਮਲੈਂਡ ਦਾ ਟੌਪ ਵਿਊ ਹੈ ਸੰਗਰੂਰ ਦਾ ਦੇਖੋ ਕਿਆ ਨਜ਼ਾਰੇਦਾਰ ਹੈ ਦੋ ਤਿੰਨ ਮਿੰਟਾਂ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਫਿਰ ਮੀਂਹ ਆ ਗਿਆ ਵੀ ਬੜਾ ਤੇਜ਼ ਮੀਂਹ ਆ ਜੀ ਇਹ ਇਸ ਤਰ੍ਹਾਂ ਹੀ ਲੱਗ ਰਿਹਾ ਅੱਖਾਂ ਨਾਲ ਚੈੱਕ ਕੀਤਾ ਬਹੁਤ ਤਗੜਾ ਮੀਂਹ ਪਿਆ ਸੋ ਆ ਗਿਆ ਬਣਾਉਣ ਦਾ ਜੀ ਕੀਤਾ ਪਰ ਮੇਰਾ ਮਨ ਬਦਲ ਗਿਆ ਮੈਂ ਫੋਨ 'ਚ ਪਾਣੀ ਪੈ ਜਾਂਦਾ ਕੰਮ ਖਰਾਬ ਹੋ ਜਾਂਦਾ ਮੈਂ ਆਪਣੇ ਕੈਮਰੇ ਵੀ ਇੰਨੇ ਤਗੜੇ ਨੇ ਬਾਕੀ ਦੇਖ ਲਓ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਸਬਸਕ੍ਰਾਈਬ ਵੀ ਕਰੀ ਜਾਓ ਦੇਖੋ